सत श्री अकाल जी, आर पी डी 24 टैलीविजन देख रहे, सत श्री अकाल जी, आर पी डी 24 टैलीविजन के नाल तुसीं एक बार फिर जुड़े हो। असीं सिंघू बॉर्डर ते मौजूद हैं। सिंघू बॉर्डर ते किसानां ते हमला किया गया ते वह तस्वीरां दिखाउने आ। इह टेंट नूं तोड़िया गया, देखो इस टेंट की तोड़फोड़ की गई उन्हां आर एस एस के लोगों वल्लों। और ये देखो पत्थरबाजी, ये पत्थर, ये देखो पत्थर किवें लंगर ते मारे गए, ये सोटे, आ देखो पत्थर, वड्डे वड्डे पत्थर, मैं एक मिनट आ गया जी तुहाडे कोल, पत्थर, ये पत्थर लंगर, इत्थे संगत लंगर छक रही सी, तां इत्थे लंगर छकदिआं ते पत्थरबाजी होई है। आ जिथे सिंघ साहब प्रशादा छक रहे आ, इत्थे इसे तरीके संगत बैठी सी, वड्डी गिणती संगत बैठी सी, ते दर्शको आवाज थोड़े तक आ रही है कि नहीं आ रही, जरूर दस्यो भाई। दर्शको आवाज थोड़े तक आ रही है कि नहीं? अगली गलबात मैं फिर शुरू करूँ, पहला ऑडियो दसो, आवाज दसो आ रही है कि नहीं, क्योंकि नैटवर्क की बड़ी समस्या है। फिर भी असं जिनी एक गलबात हो सकती है तक पहुँचाने की कोशिश करते हैं। ऑडियो बारे दसो, तो तस्वीर तुम्हें दिखा दें, ये पत्थरबाजी, ये पत्थर मारे गए, गलबात भी करा इतने किसानों के नाल, नौजवानों के नाल, तो होर भन तोड़ की गई वाशिंग मशीन की, वाशिंग मशीन देखो, वाशिंग मशीन आ देखो, ये टेंट लगा सी वाशिंग मशीन ढकन वास्ते, भी उत्थे कपड़े जोड़े धोए जाते, ये भन तोड़ करती। आ तुसी सामने वो टेबल देख रहे हो, वाशिंग मशीन चूर चूर कर दतियां। तो नौजवानों ने एक बार गलबात कर दें भाई जी, की हालात आ हुण दे इत्थों दे? हालात जी साडे वल्लों दा पूरे शांतिपूर्वक ने। सो जो सरकारी मतलब कह लो गुंडागर्दी हैगी आ, वह सरकार वालों कुछ चालां चलिया जा रही ने। सो अज सवेरे भी 250 बंदा इकट्ठा कर, एक बार तुहाडे कोल फिर आना, तो उधर तस्वीर दिखा दें एक बार, जिहड़ा टेंट लगा सी, इह किसानां दा टेंट सी, इह वड्डा टेंट सी। मैं गलबात करदा तो पेट्रोल बंब बना के भी सिटे गए किसानां ते, पेट्रोल बंब बना के सिटे गए, ट्राली दे विचों पेट्रोल बंब डिग्गिया, उत्थे अग लग जानी सी, बहुत वड्डा हादसा वापर जाना सी। तां देखो हुण पुलिस वल्लों बैरीकेडिंग की जा रही है, ये सिर्फ खाना पूर्ति किया जा रहा, खाना पूर्ति ये सब कुछ किया जा रहा। तो अगे भी तुहानूं होर तस्वीर दिखाउणा, तां भाई जी वाशिंग मशीन किधर गईआं, जिहड़ियां वाशिंग मशीन सी उधर, तो उधर मैं वाशिंग मशीन दिखाने की कोशिश कर दाँ। तो यह गुरु का लंगर सी, जिथे दिल्ली के लोग आके भी लंगर छकते सी, ते इस लंगर से अटैक हमला किया गया। तो कैमरामैन अगे आऊगा, हाँ तो बिल्कुल पत्थर, एक बार तो पत्थर देखो, ये आ पत्थर पिया, ये किन्ने लोग रोड़े नाल लैके आए सी बोरियां भर भर के, तो किसान आ देखो इंटरलॉक, हाँ बिल्कुल हाले भी तरपालों के उत्ते पत्थर पे आ, तो दब के शेयर कर दो, हुण दस दो देश भर के किसानों, ए देखो आ पत्थर पिया, आ देखो जे टोए तो पता लगता पत्थर पिया, इधर लंगर के दालों के देखो किड्डिया किड्डिया इट्टा वजगियां, आ पीपे विंगे किए गए, पत्थर पे आ देखो, ये ढाई ढाई किलो दियां इट्टां, ढाई ढाई किलो दियां इंटरलॉक दियां इट्टां किसानां दे सिरां च मारियां गईआं, बिल्कुल आ बर्तन बने, जिहड़े किसान जख्मी होया तां बिल्कुल, जिहड़े किसान जख्मी होया उन्हां नाल भी गलबात करावांगे। तलिंगदर इधर नूं आ जा, हाथ कोला वी इत्थे लंगर जाया दी, ओह इत्थे मुंडे कोल लई फिरदा, इह विखाउण डिआ सी गैस कोले, गैस अथरू गैस, आ देखो ये लंगर दे विच शरेआम गुंडागर्दी, शरेआम गुंडागर्दी, आ देखो सब कुछ भन्न तोड़ता आर एस एस के गुंडिया ने, मोदी सरकार के गुंडिया ने, किस तरह किसानों नूं जलील। आ देखो ये आ वाशिंग मशीन की भन्न तोड़ की गई है, आ चको, आ चको ढक्कन, आ देखो अलग इन्हां मशीनों का की कसूर सी, ना इन्हां मशीनों च जान सी, ना ये मशीन खालिस्तान दियां सी, ना अतवादियों दियां सी, ये तो कपड़े धो रही सी, इन्हां तो कपड़े धोते जाते, क्यों तोड़ियां गई मशीन, पुलिस क्यों रली, पुलिस अपनी कस्टडी के लोगों को लेके आई है इतों तक, तो इतों तक पुलिस उतों सत्त नाके भन्ने, सत्त नाके किवें भन सकती है पुलिस, तो देखो पाइपां तक नहीं छड़ियां उन्होंने गुंडे लोगों ने, एड्डी गुंडागर्दी, एड्डा गुंडागर्दी, तो गलबात उन्हें ਉਹਨਾਂ ਕਿਸਾਨਾਂ ਨਾਲ ਕਰਾਂਗੇ ਜਿਹੜੇ ਜ਼ਖਮੀ ਹੋਇਆ। ਚਲੋ ਆਓ ਤੁਹਾਨੂੰ ਲੈ ਕੇ ਚੱਲਦੇ ਆ, ਗੋਲੇ ਸਿੱਟੇ ਅੱਗ ਲੱਗੀ ਹੋਈ ਉੱਥੇ, ਉਹ ਜਾ ਕੇ ਦੇਖੋ ਜੀ ਅੰਦਰ, ਉੱਥੇ ਗੋਲੇ ਅੱਗ ਲੱਗੀ ਹੋਇਆ, ਅੱਗ ਲੱਗੀ ਵੀ ਮੈਂ ਤੁਹਾਨੂੰ ਦਿਖਾਉਣਾ, ਦਿਖਾਉਣਾ ਤਾਂ ਮੈਂ ਕੈਮਰਾਮੈਨ ਮੇਰੇ ਨਾਲ ਚੱਲੂਗਾ, ਬਿਲਕੁਲ ਬਿਲਕੁਲ ਸਾਂਝੀ ਵਾਲਤਾ,
ਤਾਂ ਵੇਖੋ ਏਡੀਆਂ ਏਡੀਆਂ ਇੱਟਾਂ ਪੱਥਰ ਪਤਾ ਨਹੀਂ ਕਿੱਥੋਂ ਲੋਕ ਲੈ ਕੇ ਆਏ ਆ ਕਿੰਨਾ ਕਿੱਡੀ ਵੱਡੀ ਗੁੰਡਾਗਰਦੀ ਕੀਤੀ ਗਈ ਆ ਜੀ ਖਲੂਰ ਦਿੱਤਾ ਵਾ ਜੋ ਵੀ ਹੈਗਾ ਸਭ ਖਲਾਰ ਖਲੂਰ ਤਾਂ ਭੰਨ ਤੋੜ ਬਹੁਤ ਕੀਤੀ ਆ ਜੀ ਲੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਆਏ ਕਿਸਾਨ ਭਰਾਵੋ ਇੱਕੇ 'ਚ ਰਹਿਣ ਦੀ ਲੋੜ ਹੈ ਉਹ ਇੱਕੇ 'ਚ ਰਹੋ ਇੱਕੇ 'ਚ ਰਹਿਣ ਦੀ ਤਾਂ ਉੱਧਰ ਕੀ ਚੱਲ ਰਿਹਾ ਫਿਰ ਦਿਖਾਉਂਦੇ ਤੁਹਾਨੂੰ ਕੀ ਚੱਲ ਰਿਹਾ ਉੱਧਰ ਤਾਂ ਗੱਲ ਤਾਂ ਵੇਖੋ ਤਾਂ ਕੀ ਚੱਲ ਰਿਹਾ ਫਿਰ ਦੁਬਾਰਾ ਪੁਲਿਸ ਹਮੇਸ਼ਾ ਧੱਕਾਸ਼ਾਹੀ ਕਰ ਰਹੀ ਹੈ ਨੈਂਗ ਸਿੰਘ ਗੱਲਬਾਤ ਕਰ ਰਿਹਾ ਨੈਂਗ ਸਿੰਘ ਮੀਡੀਆ ਦੇ ਨਾਲ ਗੱਲਬਾਤ ਤਾਂ ਗੋਦੀ ਮੀਡੀਆ ਵੀ ਨਾਲ ਹੀ ਆਇਆ ਤਾਂ ਵੇਖੋ ਹੱਥ ਮਾਰੇ ਜਾਇਆ ਇਹ ਦੇਖੋ ਬੈਰੀਗੇਟ ਵੀ ਭੰਨੇ ਆ ਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਕੀਤਾ ਇਹ ਬੈਰੀਗੇਟ ਉਹਨਾਂ ਲੋਕਾਂ ਨੇ ਭੰਨੇ ਆ ਬੈਰੀਗੇਟਾਂ ਦਾ ਨੁਕਸਾਨ ਕੀਤਾ ਰਜਾਈਆਂ ਨੂੰ ਅੱਗ ਲਾਈ ਗਈ ਆ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਆ ਦੇਖੋ ਅਸੀਂ ਮੈਂ ਇਸੇ ਥਾਂ ਤੇ ਖੜ ਕੇ ਬੈਕ ਨੂੰ ਹੀ ਥੋੜਾ ਜਿਹਾ ਇਸੇ ਥਾਂ ਤੇ ਖੜ ਕੇ ਮੈਂ ਕਵਰ ਕਰ ਰਿਹਾ ਸੀ ਇਸੇ ਥਾਂ ਤੇ ਖੜਾ ਸੀ ਮੌਕੇ ਦੇ ਹਾਲਾਤ ਤੇ ਇੱਥੇ ਖੜੇ ਤੇ ਮੇਰੇ ਵੀ ਪੱਥਰ ਲੱਤਾਂ ਦੇ ਵੱਜੇ ਆਹ ਦੇਖੋ ਇਹ ਪੱਥਰ ਆਹ ਇੱਟਾਂ ਮੇਰੇ ਇੱਥੇ ਖੜੇ ਤੇ ਵੱਜੀਆਂ ਕਿਉਂਕਿ ਮੈਂ ਇੱਥੇ ਕਵਰ ਕਰ ਰਿਹਾ ਸੀ ਆਰ ਪੀ ਡੀ ਟੀ ਵੀ ਨੂੰ ਟਾਰਗੇਟ ਕੀਤਾ ਤਾਂ ਦੇਖੋ ਜਦੋਂ ਗੋਲੇ ਸਿੱਟੇ ਗਏ ਤਾਂ ਆਹ ਰਜਾਈਆਂ ਆਹ ਤਲਾਈਆਂ ਆਹ ਗਦੈਲੇ ਮੱਚ ਗਏ ਕਿਸਾਨਾਂ ਦੇ ਆ ਗਦੈਲੇ ਮੱਚ ਗਏ ਦੇਖੋ ਤਾਂ ਆਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਦੇਖੋ ਜੇ ਤੁਹਾਡੇ ਤੱਕ ਪਹੁੰਚੇ ਆਹ ਤਸਵੀਰ ਆ ਇੱਧਰ ਨੂੰ ਸ਼ਾਮ ਵਾਲੇ ਪਾਸੇ ਨੂੰ ਕਰਕੇ ਦਿਖਾਈ ਜੂਮ ਨਾ ਕਰੀ ਇੱਦਾਂ ਹੀ ਦਿਖਾ ਦੀ ਤੇ ਇਹ ਆਹ ਤਸਵੀਰ ਆ ਉਹ ਗੋਲਿਆਂ ਦੀ ਅਥਰੂ ਗੈਸ ਦੇ ਗੋਲੇ ਤਾਂ ਤੁਹਾਨੂੰ ਹੋਰ ਵੀ ਦਿਖਾਉਣਾ ਜੇ ਇੱਥੇ ਜ਼ਖਮੀ ਹੋਏ ਨੇ ਕਿਸਾਨ ਇੱਧਰ ਕੀ ਚੀਜ਼ਾਂ ਮਾਤਾ ਕੀ ਹੋਇਆ ਉਦੋਂ ਮੈਂ ਅੰਦਰ ਸਾਂ ਮੈਂ ਦੋ ਬੱਚੇ ਸੀ ਉਹ ਲੈ ਕੇ ਬਾਹਰ ਨਿਕਲੀ ਮੈਂ ਬੱਚੇ ਸੀ ਦੋ ਤੇ ਉਹ ਬਾਹਰ ਲੈ ਕੇ ਨਿਕਲੀ ਇੱਥੇ ਤਾਂ ਫਿਰ ਮੈਨੂੰ ਬਚ ਕੇ ਸੜਤ ਨਹੀਂ ਬੱਜੀ ਨਹੀਂ ਸੜਨੀ ਮੈਂ ਪਿੱਛੇ ਕੁਰਬਾਨਾ ਮਾਰ ਕੇ ਵੱਢ ਕੇ ਅੱਗ ਲਾ ਗਏ ਨਾ ਅੱਗ ਲਾ ਗਏ ਬਿਲਕੁਲ ਦੇਖੋ ਆਹ ਦੇਖੋ ਸੱਟ ਵੱਜੀ ਆਹ ਦੇਖੋ ਸਿੰਘ ਸਾਹਿਬ ਦੇ ਕਿੱਦਾਂ ਸੱਟ ਮਾਰੀ ਕੀ ਮਾਰਿਆ ਸਿੰਘ ਸਾਹਿਬ ਵੀਰ ਜੀ ਇਹ ਪਹਿਲਾਂ ਜਦੋਂ ਪੱਥਰਾ ਚੱਲਿਆ ਸੀ ਆਪਾਂ ਇੱਥੇ ਖਲੋਤੇ ਸੀ ਜਿਹੜੇ ਪੱਥਰਾ ਕੀਤਾ ਇਹਨਾਂ ਨੇ ਔਰ ਮੈਂ ਇੱਕ ਬਜ਼ੁਰਗ ਨੂੰ ਬਚਾਉਂਦਿਆਂ ਔਰ ਮੇਰੇ ਦੇ ਆ ਕੇ ਬੱਚਾ ਜੀ ਬੱਟਾ ਜੀ ਉਸ ਤੋਂ ਬਾਅਦ ਪੁਲਿਸ ਨੇ ਮੈਨੂੰ ਚੁੱਕ ਕੇ ਉੱਥੇ ਲੈ ਗਏ ਮੇਰੇ ਤਿੰਨ ਲਾਠੀਆਂ ਮਾਰੀਆਂ ਨਾਲੇ ਹੁਣ ਫੇਰ ਅੰਮ੍ਰਿਤਸਰ ਏਰੀਏ ਤੋਂ ਇੱਕ ਸਰਪੰਚ ਸਾਹਿਬ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਸਿਰ ਪਾਟ ਗਿਆ ਸਰਪੰਚ ਸਾਹਿਬ ਦਾ ਗੱਲਬਾਤ ਕਰਾਂਗੇ ਤਾਂ ਇੱਥੇ ਔਰਤਾਂ ਕੁਝ ਸੁੱਤੀਆਂ ਪਈਆਂ ਸੀ ਇਸੇ ਤੰਬੂ ਦੇ ਵਿੱਚ ਔਰਤਾਂ ਸੁੱਤੀਆਂ ਪਈਆਂ ਸੀਗੀਆਂ ਮਾਤਾ ਜੀ ਕੀ ਹੋਇਆ ਉਸ ਟਾਈਮ ਕੀ ਹੋਇਆ ਸਾਡੇ ਵੇਖੋ ਜੀ ਸਾਡੇ ਚਾਰ ਵਾਹਿਗੁਰ ਜੀ ਕਾ ਖਾਲਸਾ ਵਾਹਿਗੁਰ ਜੀ ਕੀ ਫਤਿਹ ਸਾਡੀਆਂ ਬੀਬੀਆਂ ਜਿਹੜੀਆਂ 80 ਤੋਂ ਲੈ ਕੇ 90 ਸਾਲ ਦੀ ਉਮਰ ਤੱਕ ਹੈਗੀਆਂ ਇੱਥੇ ਠੀਕ ਹੈ ਸਾਡੇ ਚਾਰ ਬੱਚੇ ਆ ਦੋ ਗੁੱਡੀਆਂ ਦੋ ਕਾਕੇ ਇੱਕ ਸਾਡੀ ਆ ਜਵਾਨ ਬੇਟੀ ਆ ਇਹ ਨਿਰਭਇਆ ਕੇਸ ਜਿਹੜਾ ਵਾ ਇਹ ਪੁਲਿਸ ਜਿਹੜੀ ਆ ਇਹ ਫਿਰ ਦੁਹਰਾਉਣਾ ਚਾਹੁੰਦੀ ਆ ਸਾਨੂੰ ਇਹਨਾਂ ਨੇ ਸਾਡੀ ਇੱਧਰ ਆਣ ਕੇ ਉਹਨਾਂ ਤੋਂ ਹੱਲਾ ਕਰਾਇਆ ਸੇਫਟੀ ਦੇ ਵਿੱਚ ਲੈ ਕੇ ਆਉਂਦੀ ਪੁਲਿਸ ਉਹਨਾਂ ਨੂੰ ਸੇਫਟੀ ਦੇ ਵਿੱਚ ਆਰ ਐਸ ਐਸ ਵਾਲਿਆਂ ਨੂੰ ਘੇਰਾ ਘੱਤ ਕੇ ਲੈ ਕੇ ਆਉਂਦੇ ਆ ਉਹ ਆਣ ਕੇ ਦੰਗਾ ਕਰਦੇ ਆ ਉਹਨਾਂ ਆਣ ਕੇ ਆ ਵੇਖੋ ਜੀ ਸਾਡੇ ਰੈਣ ਬਸੇਰਾ ਪਾੜ ਛੱਡਿਆ ਰੋੜੇ ਮਾਰੇ ਪੱਥਰ ਮਾਰੇ ਇੱਟੇ ਮਾਰੇ ਸਾਡੀਆਂ ਇੱਥੇ ਅੱਗ ਲਾ ਦਿੱਤੀ ਉਹ ਬਾਹਰ ਤਲਾਈ ਖੜੀ ਜੇ ਖਿੱਚ ਕੇ ਉਹਨਾਂ ਪੈਟਰੋਲ ਜਿਹੜੇ ਬੰਬ ਹੈਗੇ ਆ ਗੈਸ ਗੋਲੇ ਪੈਟਰੋਲ ਦੇ ਉਹ ਸੁੱਟੇ ਉਹਦੇ ਨਾਲ ਅੱਗ ਲੱਗ ਗਈ ਆ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਜੀ ਸਾਡੇ ਇੱਥੇ ਰੈਣ ਬਸੇਰੇ ਨੂੰ ਅੱਗ ਲਾਉਣ ਦੀ ਅਸੀਂ ਬੀਬੀਆਂ ਸਾਡੀਆਂ ਬਜ਼ੁਰਗਾਂ ਇੱਥੇ ਬਿਠਾਈਆਂ ਬੈਗਾਂ ਵਾਸਤੇ ਸਾਡੀਆਂ ਉਹ ਬੀਬੀਆਂ ਜਿਹੜੀਆਂ ਅਸੀਂ ਮਾਤਾ ਮੱਸਾਂ ਹੀ ਇੱਥੋਂ ਕੱਢੀਆਂ ਬਾਹਰ ਸਾਡੇ ਵੀਰਾਂ ਨੇ ਤੁਸੀਂ ਇਹ ਦੱਸੋ ਉਹ ਸਾਡੇ ਨਾਲ ਵੀ ਹੱਥੋਂ ਪਾਈ ਹੋਇਆ ਸਾਡੇ ਵੀ ਉਹਨਾਂ ਨੇ ਰੋੜੇ ਮਾਰਿਆ ਸਾਨੂੰ ਵੀ ਅੱਤਵਾਦੀ ਕਹਿੰਦੇ ਆ ਪਹਿਲਾਂ ਇਹ ਦੱਸੋ ਵੀ ਆਪਾਂ ਅੱਤਵਾਦੀ ਹਾਂ ਨਹੀਂ ਜੀ ਅਸੀਂ ਬਿਲਕੁਲ ਕਿਸਾਨ ਆ ਅਸੀਂ ਕਿਸਾਨ ਆ ਸਾਨੂੰ ਇਹ ਅੱਤਵਾਦੀ ਬਣ ਤੇ ਮਜਬੂਰ ਕਰਦੇ ਆ ਇਹੋ ਜਿਹੇ ਸ਼ਬਦ ਬੋਲਦੇ ਆ ਸਾਨੂੰ ਅੱਤਵਾਦੀ ਬਣ ਤੇ ਮਜਬੂਰ ਕਰਦੇ ਆ ਇਹ ਸਾਨੂੰ ਖਾਲਿਸਤਾਨੀ ਆਉਂਦੇ ਕਦੀ ਸਾਨੂੰ ਕੁਛ ਕਹਿੰਦੇ ਕੀ ਗੱਲ ਅਸੀਂ ਆਪਣਾ ਜਿਹਾ ਹੱਕ ਮੰਗਣ ਡਿਆ ਖਾਲਿਸਤਾਨੀ ਜਿੱਦਣ ਇਹਨਾਂ ਵਾਸਤੇ ਲੜਦੇ ਹਾਂ ਉਦਣ ਅਸੀਂ ਚੰਗੇ ਹਾਂ ਅੱਜ ਅਸੀਂ ਖਾਲਸਾ
पाकिस्तानी हो गए, अज अही अतवादी हो गए, अज अही चीन रल गए, पाकिस्तान के नाल रल गए, बड़ी छेती लाने जानते हैं। इदा नहीं असी मोदी रलते, असी नहीं पाए तो खालिस्तानी बनते, असी इतों के किसान हाँ तो किसान रवेंगे, तो किसान जिदन साडा खालिस्तान का मसला हो ना उदन अं आप फिर नजिठ लेंगे। ये अजय साडा किसानी का मसला आ, साडा एक साखा खालिस्तान का मसला नहीं। ਮਤਾ ਉਹ ਉਹ ਚੈਲੰਜ ਕਰ ਰਹੇ ਵਾਰ ਵਾਰ ਕੇ ਤੰਬੂ ਪੱਟ ਦੇਣੇ ਆ, ਇੱਕ ਦੋ ਤਿੰਨ ਟੈਂਟ ਆਪਣੇ ਪੱਟ ਗਏ ਆ, ਮਸ਼ੀਨਾਂ ਭੰਨ ਗਏ ਆ, ਰੋੜੇ ਸੱਟ ਗਏ ਆ, ਕਿਸਾਨਾਂ ਨੂੰ ਜ਼ਖਮੀ ਕਰ ਗਏ ਆ, ਲਾਠੀਆਂ ਚਲਾ ਗਏ ਆ, ਰੋੜੇ ਚਲਾ ਗਏ ਆ, ਵਾਰ ਵਾਰ ਚੈਲੰਜ ਆ, ਜਾਂਦੇ ਹੋਏ ਕਹਿ ਕੇ ਗਏ ਆ, ਪੁਲਿਸ ਦੀ ਸੁਰੱਖਿਆ 'ਚ ਗਏ ਆ, ਸੁਰੱਖਿਆ ਘੇਰੇ 'ਚ ਗਏ ਆ, ਸਿਕਿਉਰਿਟੀ ਲੈ ਕੇ ਗਈ ਆ, ਕਹਿੰਦੇ ਆ ਕਿ ਅਸੀਂ ਪੱਟ ਦੇਣੇ ਆ ਤੰਬੂ। ਹਾਂਜੀ ਬਿਲਕੁਲ ਜੀ, ਉਹਨਾਂ ਨੂੰ ਕਹੋ ਜਿੰਨੀਆਂ ਗੋਲੀਆਂ ਮਾਰਨੀਆਂ ਗੋਲੀਆਂ ਮਾਰ ਲੈਣ, ਕਿਰਪਾਨਾਂ ਨਾ ਵੱਢਣੇ ਕਿਰਪਾਨਾਂ ਨਾ ਵੱਢ, ਸਿਰ ਦੇਣ ਨੂੰ ਤਿਆਰ ਆ, ਅਸੀਂ ਇੱਥੋਂ ਜਾਣਾ ਨਹੀਂ, ਆਪਣਾ ਹੱਕ ਲੈ ਕੇ ਜਾਵਾਂਗੇ। ਮੋਦੀ ਆਪਣਾ ਗੁੰਡੇ ਭੇਜਦਾ, ਮੋਦੀ ਆਪਣੇ ਗੁੰਡੇ ਭੇਜਣੇ ਬੰਦ ਕਰੇ, ਸਾਨੂੰ ਲਲਕਾਰੇ ਨਾ, ਅਸੀਂ ਮਰਾਂਗੇ, ਅਸੀਂ ਇੱਥੇ ਜੀਵਾਂਗੇ ਮਰਾਂਗੇ, ਅਸੀਂ ਆਪਣੇ ਹੱਕਾਂ ਦੀ ਰਾਖੀ ਕਰਨੀ ਆ ਤੇ ਹੱਕ ਲੈ ਕੇ ਜਾਵਾਂਗੇ। ਮਾਤਾ ਕੀ ਕਹਿਣੀ, ਮਾਤਾ ਦੇਖੋ 80-80 90-90 ਸਾਲ ਦੀਆਂ ਮਾਤਾ ਨੇ, ਮਾਤਾ ਸਾਡੇ ਹੱਕ ਦੇ ਦੇਵੇ ਤਾਂ ਅਸੀਂ ਕਦੀ ਨਹੀਂ ਲੜਦੇ। ਆਉਂਦੇ ਆ ਸੜਕ ਵਿਹਲੀ ਕਰ ਦਿਓ, ਸੜਕ ਵਿਹਲੀ ਕਰ ਦਿਓ, ਅਸੀਂ ਪੁੱਤ ਕਿਸ ਤਰ੍ਹਾਂ ਕਰੀਏ ਸੜਕ ਵਿਹਲੀ, ਅਸੀਂ ਕੀ ਦੱਸਾਂਗੇ। ਹਾਂ ਸਾਡੇ ਇਹਨਾਂ ਨੇ ਬਿਲਕੁਲ, ਤਾਂ ਦੁਬਾਰਾ ਫਿਰ ਜਿਹੜੀ ਹਿਲਚੁਲ ਕੀਤੀ ਜਾ ਰਹੀ ਆ, ਤਾਂ ਇੱਕ ਭੈਣ ਵੀ ਸੀ ਇੱਥੇ ਇਸ ਟੈਂਟ ਦੇ ਵਿੱਚ, ਇਸ ਤੰਬੂ 'ਚ ਇੱਕ ਭੈਣ ਵੀ ਸੀਗੀ, ਤਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਆਖਿਰ ਹੋਇਆ ਕਿ ਜਦੋਂ ਭੈਣ ਅੰਦਰ ਸੁੱਤੀਆਂ ਪਈਆਂ ਸੀ ਤਾਂ ਭੈਣ ਕੀ ਹੋਇਆ ਸੀ ਉਸ ਟਾਈਮ? ਅਸੀਂ ਉਸ ਟਾਈਮ ਅੰਦਰ ਐਂਟਰ ਕਰ ਰਹੇ ਹਾਂ, ਅਸੀਂ ਇੱਕ ਵਾਰ ਤਸਵੀਰਾਂ ਦੁਬਾਰਾ ਫਿਰ ਦਿਖਾ ਦਿਆ, ਬੈਰੀਕੇਡਿੰਗ ਕਰਕੇ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦੀ ਸੁਰੱਖਿਆ ਕੀਤੀ ਜਾ ਰਹੀ ਆ, ਹਾਲਾਂਕਿ ਇਹੀ ਪੁਲਿਸ ਉਹਨਾਂ ਗੁੰਡਿਆਂ ਨੂੰ ਸੁਰੱਖਿਆ ਦੇ ਕੇ ਸਿਕਿਉਰਿਟੀ ਦੇ ਕੇ ਪੁਲਿਸ ਦੀ ਲੋਬੀ ਦੇ ਵਿੱਚੋਂ ਲੋਕ ਆਉਂਦੇ ਨੇ ਤੇ ਇੱਥੇ ਹਮਲਾ ਕਰਦੇ ਨੇ। ਹਾਂਜੀ ਅਸੀਂ ਨਾ ਜਦੋਂ ਐਂਟਰ ਕਰੇ, ਐਂਟਰ ਅੰਦਰ ਕਰੇ ਸੀ ਜਦੋਂ ਤੰਬੂ ਦੇ ਅੰਦਰ, ਅਸੀਂ ਸਮਾਨ ਰੱਖਣ ਲਈ ਕੁਝ ਗਏ ਸੀ, ਅਸੀਂ ਆਪਣੇ ਬਿਸਤਰ ਕੋਲ ਜਮਾ ਪਹੁੰਚੇ ਸੀ ਕਿ ਬੈਕ ਸਾਈਡ ਸਾਨੂੰ ਲੱਗਿਆ ਕਿ ਕੋਈ ਖੜੇ ਹੋਇਆ ਔਰ ਆਵਾਜ਼ਾਂ ਕਰ ਰਹੇ ਪਾਈਪ ਨਾਲ, ਕੁਝ ਪਾਈਪਾਂ ਨੀਚੇ ਮਾਰੀਆਂ ਜਾ ਰਹੀਆਂ ਸੀ। ਫਿਰ ਜਦੋਂ ਅਸੀਂ ਆਵਾਜ਼ਾਂ ਸੁਣੀਆਂ ਔਰ ਮੈਂ ਇੱਥੇ ਬਾਹਰ ਦੋ ਅਸੀਂ ਵੀਰ ਖੜੇ ਕੀਤੇ ਹੋਏ ਸੀ ਜਿਹੜੇ ਕਿ ਸਾਡੀ ਸੇਫਟੀ ਲਈ, ਕਿਉਂਕਿ ਅੰਦਰ ਟੈਂਟ ਦੇ ਬਿਲਕੁਲ ਵੀ ਕੋਈ ਨਹੀਂ ਸੀ, ਅਸੀਂ ਸਭ ਸਟੇਜ 'ਤੇ ਬੈਠੇ ਸੀ। ਇਹ ਗੱਲ ਪੁਲਿਸ ਨੂੰ ਵੀ ਪਤਾ, ਸਾਡਾ ਜਿਸ ਟਾਈਮ ਸਟੇਜ ਹੁੰਦਾ ਅਸੀਂ ਸਾਰੇ ਉੱਥੇ ਬੈਠੇ ਹੋਈਦਾ, ਵੀਰ ਬੀਬੀਆਂ ਸਾਰੇ ਹੀ ਉੱਥੇ ਬੈਠੇ ਹੁੰਦੇ ਆ। ਔਰ ਇਹਨਾਂ ਨੇ ਕੀ ਕਰਿਆ ਫਿਰ, ਬੈਰੀਕੇਡ ਤਾਂ ਹੁਣ ਬੈਰੀਕੇਡ ਲੱਗੇ ਹੋਏ ਆ, ਉਸ ਟਾਈਮ ਬੈਰੀਕੇਡ ਵੀ ਨਹੀਂ ਇਹਨਾਂ ਲਾਏ ਹੋਏ ਸੀ, ਉਹਨਾਂ ਨੇ ਪਿੱਛੋਂ ਪਾਈਪਾਂ ਨਾਲ ਸਾਰਾ ਉੱਧਰ ਪਾਲ ਫਾੜਿਆ ਗਏ, ਤੰਬੂ ਫਾੜੇ ਗਏ ਨੇ, ਔਰ ਫਿਰ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟੇ ਆ, ਜਿਹਦੇ ਕਰਕੇ ਇੱਥੇ ਤੁਸੀਂ ਰਜਾਈ ਵੀ ਦੇਖੀ ਹੋਣੀ, ਇੱਕ ਅੱਗ ਲੱਗ ਚੁੱਕੀ ਸੀ ਉਹਨੂੰ। ਅੱਗ ਲੱਗ ਚੁੱਕੀ ਸੀ, ਤਾਂ ਇੱਕ ਛੋਟਾ ਜਿਹਾ ਬੱਚਾ ਤੁਹਾਨੂੰ ਦਿਖਾਉਂਦੇ ਕਿ ਉਹ ਅੱਤਵਾਦੀ ਹੈ, ਇਹ ਬੱਚਾ ਛੋਟਾ ਜਿਹਾ, ਕੀ ਤੁਹਾਨੂੰ ਖਾਲਿਸਤਾਨ ਨਹੀਂ ਲੱਗਦਾ ਕਿ ਇਸ ਬੱਚੇ ਦੇ ਹੱਥੋਂ ਸਟੇਨ ਗਨ ਫੜੀ ਹੈ? ਬੇਟਾ ਕਿੱਥੋਂ ਆ? ਵਲੀਪੁਰ ਤੋਂ, ਤਰਨਤਾਰਨ ਜ਼ਿਲ੍ਹਾ। ਹਾਲਾਤ ਦੇਖੇ ਆ, ਮੌਕਾ ਦੇਖਿਆ ਸਾਰਾ? ਹਾਂਜੀ। ਕੀ ਹੋਇਆ ਮੌਕੇ ਤੇ? ਇਹਨਾਂ ਨੇ ਗੋਲੇਬਾਰੀ ਕੀਤੀ ਆ, ਗੋਲੇਬਾਰੀ ਕੀਤੀ ਆ, ਇਹ ਹੁਣ ਇੱਦਾਂ ਗੋਲੇਬਾਰੀ ਨਾ ਕਰਨ, ਡਰ ਤਾਂ ਨਹੀਂ ਲੱਗਦਾ? ਨਹੀਂ ਡਰ ਨਹੀਂ ਲੱਗਦਾ, ਜਦੋਂ ਚਾਰ ਸਾਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਕੀ ਚੀਜ਼ ਆ? ਅਸੀਂ ਵੀ ਕਲਮਾਂ ਦਾ ਮੁਕਾਬਲਾ ਫਿਰ ਕਰੋਗੇ? ਹਾਂਜੀ ਕਰਾਂਗੇ। ਤਾਂ ਛੋਟੇ ਛੋਟੇ ਬੱਚੇ ਵੀ ਕਹਿ ਰਹੇ ਆ ਅਸੀਂ ਅੱਤਵਾਦੀ ਨਹੀਂ ਆ, ਅਸੀਂ ਵੱਖਵਾਦੀ ਨਹੀਂ ਆ, ਇਹਨਾਂ ਜ਼ਾਲਮ ਸਰਕਾਰਾਂ ਦਾ ਮੁਕਾਬਲਾ ਕਰਾਂਗੇ। ਤੇ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ ਉਹ ਗੁੰਡਿਆਂ ਵੱਲੋਂ, ਪੁਲਿਸ ਵੱਲੋਂ ਨਹੀਂ, ਪੁਲਿਸ ਨਾਲ ਰਲ ਜਾਂਦੀ ਹੈ ਉਹਨਾਂ ਲੋਕਾਂ ਦੇ। ਤਾਂ ਦੇਖੋ ਇਹ ਕਿਸਾਨ ਫਿਰ ਵੀ ਬੈਰੀਕੇਡਿੰਗ ਆਪਣੀ ਕਰੀ ਬੈਠੇ ਨੇ, ਆਪਣੀਆਂ ਡਾਂਗਾਂ ਸੋਟੀਆਂ ਦੇ ਨਾਲ, ਝੰਡਿਆਂ ਵਾਲੀਆਂ ਡਾਂਗਾਂ ਦੇ ਨਾਲ ਬੈਰੀਕੇਡਿੰਗ ਕੀਤੀ ਉਹਨਾਂ ਨੇ ਕਿ ਕਿਸਾਨ ਭਰਾਵੋ ਅੱਗੇ ਨਹੀਂ ਜਾਣਾ, ਇੱਥੇ ਹੀ ਰਹਿਣਾ, ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰਨਾ। ਤਾਂ ਕਿਸਾਨਾਂ ਨੇ ਨਾ ਕਿਸਾਨਾਂ ਕੋਲ ਕੋਈ ਹਥਿਆਰ ਸੀ, ਨਾ ਕਿਸਾਨਾਂ ਕੋਲ ਕੋਈ ਰੋੜੇ ਸੀ, ਨਾ ਕਿਸਾਨਾਂ ਕੋਲ ਕੋਈ ਐਸੀ ਚੀਜ਼ ਸੀ ਕਿ ਉਹਨਾਂ ਲੋਕਾਂ 'ਤੇ ਮਾਰੀ ਜਾਂਦੀ। ਉਹ ਲੋਕ ਪੁਲਿਸ ਦੀ ਕਸਟੱਡੀ ਦੇ ਵਿੱਚ, ਪੁਲਿਸ ਦੀ ਲੋਬੀ ਦੇ ਵਿੱਚ ਖੜ ਕੇ ਇੱਧਰ ਕਿਸਾਨਾਂ 'ਤੇ ਲਾਠੀਚਾਰਜ ਕਰਦੇ ਨੇ, ਕਿਸਾਨਾਂ 'ਤੇ ਅਟੈਕ ਕਰਦੇ ਨੇ। ਆਹ ਦੇਖੋ ਕਿਸ ਤਰ੍ਹਾਂ ਦੁਬਾਰਾ ਬੈਰੀਕੇਡਿੰਗ ਫਿਰ ਕੀਤੀ ਜਾ ਰਹੀ ਹੈ। ਕਿਸਾਨ ਜਾਣੀ ਕਿ ਦਾਇਰਾ ਲਗਾਤਾਰ ਘਟਾਇਆ ਜਾ ਰਿਹਾ, ਦਾਇਰਾ ਛੋਟਾ ਕੀਤਾ ਜਾ ਰਿਹਾ ਲਗਾਤਾਰ, 7 ਬੈਰੀਕੇਡ ਭੰਨ ਕੇ ਉਹ ਲੋਕ ਇੱਥੋਂ ਤੱਕ ਪਹੁੰਚ ਜਾਂਦੇ ਆ। ਤਾਂ ਕਿਸਾਨ ਭਰਾਵੋ ਉੱਠਣ ਦੀ ਲੋੜ ਆ, ਜਾਗਣ ਦੀ ਲੋੜ ਆ, ਜੇ ਅੱਜ ਵੀ ਨਾ ਜਾਗੇ ਤਾਂ ਤੁਹਾਡੇ ਗਲਾਮੇ ਤੂੰ ਹੱਥ ਪਾਇਆ ਲਓ, ਫਿਰ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਤਾਂ ਜ਼ਖਮੀ ਹੋਏ ਵੀਰ, ਜ਼ਖਮੀ ਹੋਏ ਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਪੁਲਿਸ ਹੈ, ਕਈ ਤਰ੍ਹਾਂ ਦੀਆਂ ਟੁਕੜੀਆਂ ਲੱਗੀਆਂ ਨੇ ਫੌਜ ਦੀਆਂ, ਕਿਹਨਾਂ ਕਿਹਨਾਂ ਦਾ ਨਾਮ ਲਈਏ, ਅੱਜ ਜਿਨ੍ਹਾਂ ਨੇ ਸਾਨੂੰ ਸੁਰੱਖਿਆ ਦੇਣੀ ਸੀ ਉਹਨਾਂ ਨੇ ਵੀ ਗਦਾਰੀ ਕੀਤੀ ਆ ਕਿਸਾਨਾਂ ਦੇ ਨਾਲ। ਤਾਂ ਦੇਸ਼ ਭਰ ਦੇ ਕਿਸਾਨ ਲਗਾਤਾਰ ਦਿੱਲੀ ਦੀਆਂ ਬਰੂਹਾਂ 'ਤੇ ਜੂਝ ਰਹੇ ਨੇ, ਤਾਂ ਉਹਨਾਂ ਲੋਕਾਂ ਦਾ ਲਗਾਤਾਰ ਇਹੋ ਚੈਲੰਜ ਹੈ, ਇਹੋ ਚੈਲੰਜ ਹੈ ਕਿ ਇਹਨਾਂ ਟੈਂਟਾਂ ਨੂੰ ਪੱਟ ਦੇਣਾ, ਇਹਨਾਂ
ਸਟੇਜਾਂ ਨੂੰ ਪੱਟ ਦੇਣਾ, ਇਹਨਾਂ ਕਿਸਾਨਾਂ ਨੂੰ ਭਜਾ ਦੇਣਾ, ਲਗਾਤਾਰ ਉਹੀ ਚੈਲੰਜ ਕਰ ਰਿਹਾ। ਤਾਂ ਦੇਸ਼ ਭਰ ਦੇ ਕਿਸਾਨਾਂ ਨੂੰ ਅਪੀਲ ਹੈ ਕਿ ਭਰਾਵੋ ਹੁਣ ਪਹੁੰਚਣ ਦਾ ਮੌਕਾ ਹੈ। ਜੇ ਕਹਿੰਦੇ ਕਿ ਟੈਂਟ ਪਰ ਸਾਈਡ ਤੇ ਗੌਰ ਤੇ ਕਿੱਥੇ ਟੈਂਟ ਲੈ ਕੇ ਆਪਾਂ ਚਲੇ ਜਾਈਏ, ਟੈਂਟ ਪੁਲਿਸ ਵੱਲੋਂ ਪਟਾਇਆ ਜਾ ਰਿਹਾ। ਜਿਹੜੇ ਟੈਂਟਾਂ 'ਚ ਔਰਤਾਂ ਪੈਂਦੀਆਂ ਨੇ, ਬੱਚੀਆਂ ਪੈਂਦੀਆਂ ਨੇ, ਭੈਣਾਂ ਪੈਂਦੀਆਂ ਨੇ, ਉਹਨਾਂ ਟੈਂਟਾਂ ਨੂੰ ਪਟਾਉਣ ਦੀ ਗੱਲ ਕਹੀ ਜਾ ਰਹੀ ਹੈ। ਦੇਖੋ ਇਹ ਟੈਂਟ ਪਟਾਉਣ ਦੀ ਗੱਲ ਕਹੀ ਜਾ ਰਹੀ ਹੈ, ਟੈਂਟ ਇਹਨਾਂ 'ਚ ਕੋਈ ਬੰਬ ਬਰੂਦ ਨਹੀਂ ਹੈ। ਇੱਥੇ ਤਾਂ ਸਾਡੀਆਂ ਭੈਣਾਂ ਔਰਤਾਂ ਸੌਂਦੀਆਂ ਨੇ, ਆਰਾਮ ਕਰਦੀਆਂ ਨੇ। ਜਿਹੜਾ ਲੰਗਰ ਵੀ ਬੰਦ ਕਰਾਉਣ ਡਏ ਆ, ਲੰਗਰ ਦੇ ਗਾੜੀ ਵੀ ਬੈਰਿੰਗ ਕਰ ਦਿੱਤੀ। ਵੇਖੋ ਇੱਕ ਮਿੰਟ ਬਾਈ, ਹੁਣ ਗੱਲਬਾਤ ਕਰਦੇ ਹਾਂ ਤਾਂ ਕੈਮਰਾਮੈਨ ਤਾਂ ਪਿੱਛੇ ਹੋ ਕੇ ਗੱਲਬਾਤ ਕਰਦੇ ਹਾਂ। ਆਪਾਂ ਉਹਨਾਂ ਦੀਆਂ ਨਾ ਗੱਲਾਂ 'ਚ ਆਉਣਾ, ਨਾ ਉਹਨਾਂ 'ਚ ਉਲਝਣਾ। ਗੱਲਬਾਤ ਆਪਾਂ ਪਿੱਛੇ ਹੋ ਕੇ ਬਾਈ ਹੁਣ ਕਰਦੇ ਹਾਂ। ਬਾਈ ਜੀ ਆਓ ਗੱਲਬਾਤ ਕਰਦੇ ਹਾਂ। ਹੁਣ ਕੀ ਕਹਿ ਰਹੇ ਆ, ਕੀ ਮੌਕੇ ਦੇ ਹਾਲਾਤ ਕੀ ਆ? ਇਹ ਹੁਣ ਸਾਨੂੰ ਪੁਲਿਸ ਧੱਕੇ ਨਾਲ, ਜੋ ਮਹਿਲਾਵਾਂ ਦਾ ਰਹਿਣ ਬਸੇਰਾ ਹੈ, ਉੱਧਰ ਟੈਂਟ ਧੱਕੇ ਨਾਲ ਹਟਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਪਹਿਲਾਂ ਇਹਨਾਂ ਨੇ ਪੁਲਿਸ ਦਾ ਟੈਂਟ ਸੀਗਾ ਜੋ RSS ਦੇ ਗੁੰਡਿਆਂ ਨੇ, ਸਰਕਾਰ ਦੇ ਗੁੰਡਿਆਂ ਨੇ ਆ ਕੇ ਉਸਨੂੰ ਧੱਕੇ ਨਾਲ ਪੱਟਣ ਦੀ ਕੋਸ਼ਿਸ਼ ਕੀਤੀ ਆ। ਫਿਰ ਪੁਲਿਸ ਨੇ ਆਪਣੇ ਹੱਥੀ ਟੈਂਟ ਪੱਟ ਕੇ, ਮਤਲਬ ਉਸਨੂੰ ਘਟਨਾ ਸਥਾਨ ਪਹਿਲਾਂ ਬਣਾਇਆ ਗਿਆ। ਫਿਰ ਉਹਨਾਂ ਨੂੰ ਨਾ ਤਾਂ ਜਦੋਂ ਉਹ ਪੱਥਰ ਬਸਰਾ ਰਹੇ ਸੀਗੇ, ਸਾਡੇ 'ਤੇ ਪੱਥਰਾਂ ਦੀ ਵਰਖਾ ਕਰ ਰਹੇ ਸੀ, ਲੰਗਰ ਛੱਕ ਰਹੀਆਂ ਸੰਗਤਾਂ ਦੇ ਪੱਥਰਾਂ ਦੀ ਵਰਖਾ ਕਰਦੇ ਸੀਗੇ, ਕਿਸੇ ਨੂੰ ਰੋਕਿਆ ਨਹੀਂ ਗਿਆ। ਜੇ ਤੁਹਾਡਾ ਕੋਈ ਸਵਾਲ ਹੋਵੇ ਇਸ ਅੰਦੋਲਨ ਨੂੰ ਲੈ ਕੇ, ਅੱਜ ਦੀ ਘਟਨਾਕ੍ਰਮ ਨੂੰ ਲੈ ਕੇ ਕੁਝ ਪੁੱਛਣਾ ਚਾਹੁੰਦਾ ਹੋਵੇ, ਤਾਂ ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਜ਼ਰੂਰ ਰੱਖ ਸਕਦੇ ਹੋ। ਔਰ ਨਾਲ ਦੀ ਨਾਲ ਆਪਣੇ ਸੱਜਣ ਭੈਣ ਭਰਾ, ਆਂਢੀ ਗੁਆਂਢੀ, ਰਿਸ਼ਤੇਦਾਰ, ਸਕੇ ਸੰਬੰਧੀਆਂ ਨੂੰ ਸਭ ਨੂੰ ਮੈਸੇਜ ਲਾ ਦਿਓ ਕਿ ਦਿੱਲੀ ਦੀਆਂ ਬਰੂਹਾਂ 'ਤੇ ਚੱਲੋ, ਦਿੱਲੀ ਦੀਆਂ ਬਾਰਡਰਾਂ 'ਤੇ ਚੱਲੋ। ਬਿਲਕੁਲ ਬਿਲਕੁਲ ਬਾਈ ਜੀ, ਨਵਦੀਪ ਵਾਟਰ ਕੈਨਲ ਵਾਲਾ ਨਵਦੀਪ ਵੀ ਡਟ ਗਿਆ ਇੱਥੇ ਆ ਕੇ। ਨਵਦੀਪ ਵੀ ਪਹੁੰਚ ਚੁੱਕਾ ਹੈ, ਨਵਦੀਪ ਵੀ ਇੱਥੇ ਆ ਗਿਆ, ਜਿਹਨੇ ਸਰਕਾਰੀ ਤੰਤਰ ਦੇ ਮੂੰਹ ਮੋੜੇ ਸੀ। ਸਰਕਾਰੀ ਜਿਹੜਾ ਵਾਟਰ ਕੈਨਲ ਸੀ, ਕਿਸਾਨਾਂ ਵੱਲ ਨੂੰ ਛੱਡਿਆ ਜਾਣਾ ਸੀ, ਉਸਦੇ ਮੂੰਹ ਮੋੜੇ ਸੀ ਇਸ ਨਵਦੀਪ ਨੇ। ਇਹ ਉੱਡਣਾ ਨੌਜਵਾਨ ਹੈ, ਉੱਡਣਾ ਫਰਤੀਲਾ ਨੌਜਵਾਨ ਹੈ, ਤਾਂ ਉਹਦੀ ਇੰਟਰਵਿਊ ਵੀ ਤੁਹਾਨੂੰ ਸ਼ਾਮ ਤੱਕ ਜਾਂ ਸੁਬਾਹ ਤੱਕ ਮਿਲ ਜੂਗੀ। ਨਵਦੀਪ ਹੁਣਾਂ ਨੇ ਵੀ ਗੱਲਬਾਤ ਸਪੈਸ਼ਲ ਕੀਤੀ ਹੈ ਬਾਈ, ਹੁਣ ਗੱਲਬਾਤ ਜਾਰੀ ਹੈ। ਹਾਂਜੀ ਬਾਈ ਜੀ, ਜਦੋਂ ਮਤਲਬ ਕਹਿ ਲਓ ਸਾਡੇ 'ਤੇ ਉਹ ਪੱਥਰਾਂ ਦੀ ਵਰਖਾ ਕਰਦੇ ਸੀਗੇ, ਪੁਲਿਸ ਨੇ ਰੋਕਿਆ ਨਹੀਂ ਗਿਆ, ਪਰ ਜਦੋਂ ਇੱਥੇ ਸਾਡੇ ਨੌਜਵਾਨਾਂ ਵੱਲੋਂ ਉਹਨਾਂ ਨੂੰ ਪਿੱਛੇ ਮੁੜ ਜਾਣ ਬਾਰੇ ਕਿਹਾ, ਤਾਂ ਸ਼ਾਂਤੀਪੂਰਵਕ ਤਰੀਕੇ ਨਾਲ ਉਹਨਾਂ ਨੂੰ ਵਾਪਸ ਭੇਜਿਆ ਗਿਆ, ਅਤੇ ਉਹ ਸਾਡੇ ਨੌਜਵਾਨਾਂ ਦੇ ਨਾਲ ਮਤਲਬ ਹੱਥੋਂ ਭਾਈ ਹੋਣ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਪੁਲਿਸ ਨੇ ਉਸ ਉਹਨਾਂ ਨੂੰ ਵਾਪਸ ਭੇਜ ਦਿੱਤਾ, ਅਤੇ ਸਾਡੇ ਵੱਲ ਨੂੰ ਅਥਰੂ ਗੈਸ ਦੇ ਗੋਲੇ ਦਾਗੇ ਗਏ, ਤਾਂ ਕਿ ਇੱਥੋਂ ਸਟੇਜ ਖਾਲੀ ਹੋ ਸਕੇ ਅਤੇ ਪੁਲਿਸ ਅੱਗੇ ਆਪਣੇ ਮਨਸੂਬਿਆਂ ਦੇ ਵਿੱਚ ਅੱਗੇ ਵਧਣ ਦੇ ਵਿੱਚ ਕਾਮਯਾਬ ਹੋ ਸਕੇ। ਅਤੇ ਹੁਣ ਪੁਲਿਸ ਵੱਲੋਂ ਬੈਰੀਕੇਡ ਅੱਗੇ ਕੀਤੇ ਗਏ ਨੇ, ਅਤੇ ਸਾਨੂੰ ਸਿੱਧੀ ਇਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੇ ਇਹ ਰਹਿਣ ਬਸੇਰੇ ਪੱਟ ਲਓ, ਨਹੀਂ ਅਸੀਂ ਪੱਟਾਂਗੇ। ਦਾਇਰਾ ਛੋਟਾ ਕੀਤਾ ਜਾ ਰਿਹਾ ਹੈ ਤੰਗ ਹੋਣ। ਬਿਲਕੁਲ ਬਿਲਕੁਲ ਜੀ, ਆਹ ਦੇਖੋ ਤੁਸੀਂ ਲੰਗਰਾਂ ਦੇ ਵਿੱਚ ਲਿਆ ਕੇ ਬੈਰੀਕੇਡ ਇਹਨਾਂ ਨੇ ਬਾੜ ਦਿੱਤੇ ਨੇ, ਇਹ ਧੱਕੇ ਸ਼ਾਈ ਨਹੀਂ ਤਾਂ ਹੋਰ ਕੀ ਹੈ, ਸ਼ਾਂਤਮਈ ਧਰਨਾ ਚੱਲ ਰਿਹਾ, ਇਹਨੂੰ ਸ਼ਾਂਤਮਈ ਰਹਿਣ ਦਿਓ, ਸ਼ਾਂਤਮਈ ਇੱਥੇ ਲੋਕ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਸੋ ਮੇਰਾ ਭਰਾ ਇਹੀ ਬੇਨਤੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਫਾਰਵਰਡ ਕਰੋ, ਅਤੇ ਇੱਥੇ ਦਿੱਲੀ ਦੇ ਬਰੂਹਾਂ ਵੱਲ ਨੂੰ ਕੂਚ ਕਰੋ ਮੇਰਾ ਭਰਾ ਸਭ ਨੂੰ। ਆਹ ਵੀਰ ਨੂੰ ਤੁਸੀਂ ਦੇਖਦੇ ਹੋ, ਨਿਹੰਗ ਸਿੰਘ ਆ, ਇਹਨੂੰ ਦੇਖਦੇ ਹੋ, ਗੱਲਬਾਤ ਤਾਂ ਨਿਹੰਗ ਸਿੰਘ ਨਹੀਂ ਕਰਦਾ ਹੈ, ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਆ। ਇਹ ਵੀਰ ਰਸੋਈ ਢਾਬੇ ਦੇ ਕੋਲ ਬੈਠਾ ਹੈ, ਜਿੱਥੇ ਨਦੇੜਥਾ ਵਾਲਾ ਲੰਗਰ ਲੱਗਿਆ, ਉੱਥੇ ਜੁੱਤੀਆਂ ਗੰਢਦਾ ਵੀਰ ਹੈ, ਫ੍ਰੀ ਸੇਵਾ ਕਰਦਾ ਹੈ। ਇਹ ਵੀਰ ਬਟਾਲੇ ਏਰੀਏ ਤੋਂ ਆਇਆ ਵਾ, ਅਤੇ ਇਹ ਵੀ ਉੱਥੋਂ ਸੇਵਾ ਛੱਡ ਕੇ ਇੱਥੇ ਆ ਕੇ ਡਟ ਗਿਆ। ਤਾਂ ਨਿਹੰਗ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਿਹੰਗ ਸਿੰਘ ਇੱਥੇ ਪਹੁੰਚ ਚੁੱਕੇ ਨੇ, ਸਰਕਾਰ ਦੇ ਗੁੰਡੇ ਸਿੰਘ ਕੀ ਕਹਿੰਦੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਨਿਹੰਗ ਸਿੰਘਾਂ ਨੇ ਇਹ ਬੈਰੀਕੇਡ ਨਹੀਂ, ਦੇਖੋ ਦਾਇਰੇ ਨੂੰ ਛੋਟਾ ਕੀਤਾ ਜਾ ਰਿਹਾ। ਤਾਂ ਨਿਹੰਗ ਸਿੰਘਾਂ ਨਾਲ ਗੱਲਬਾਤ ਕਰਦੇ ਆ। ਸਿੰਘ ਸਾਹਿਬ ਬਹੁਤ ਅੱਤਿਆਚਾਰ ਕੀਤਾ ਅੱਜ, ਬਹੁਤ ਬੇਹੱਦੀ ਘਨੌਣੀ ਹਰਕਤ ਕੀਤੀ। ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਇਹਨਾਂ ਨੇ ਸ਼ੁਰੂਆਤ ਕੀਤੀ, ਜਿਹੜੇ ਉਹ ਬੰਦੇ ਆਏ ਸੀਗੇ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ, ਇਹਨੇ ਉਹ ਰੋਕੇ ਨਹੀਂ, ਉਹਨਾਂ ਨੂੰ ਕੁਛ ਨਹੀਂ ਕਿਹਾ। ਇੱਥੇ ਆ ਕੇ ਪੁਲਿਸ ਵਾਲਿਆਂ ਨੇ ਜਿਹੜੀ ਸ਼ਰਾਰਤ ਸ਼ੁਰੂ ਕੀਤੀ, ਨਾਲ ਹੀ ਨਹੀਂ ਕੀਤੀ ਆ, ਇਹ ਸਾਰੀ ਸਰਕਾਰ ਦੀ ਗੱਲ ਮੰਨਦੇ, ਉਹਨਾਂ ਦੇ ਹੀ ਨੌਕਰ ਆ, ਵੀ ਇਹ ਖਰਾ ਛੋਟੀ ਸਟੇਜ ਆ ਚੱਕ ਦਈਏ, ਇਹਨੇ ਕੱਲ ਉਹ ਰਾਹ ਬੰਦ ਕੀਤਾ, ਇਸੇ ਕਰਕੇ ਇਹਨਾਂ ਦਾ ਪਲਾਨ ਬਣਿਆ ਸੀ। ਇਹ ਸੋਚਦੇ ਇੱਧਰ ਨਾ ਆਵੇ, ਹਾਂਜੀ ਇਹ ਸੋਚਦੇ ਖਰੇ ਟਰਾਲੀਆਂ ਇਹ ਪੰਜਾਬ ਨੂੰ ਵਾਪਸ ਚਲ ਗਏ ਜਾਂ ਘਰੋ ਘਰੀ ਚਲ ਗਏ, ਕੋਈ ਨਹੀਂ ਗਿਆ। ਉਹ ਗਏ ਆ ਜਿਹੜੇ 4 ਦਿਨਾਂ ਲਈ ਆਏ ਸੀਗੇ, ਉਹ ਵਾਪਸ ਗਏ, ਉਹ ਫਿਰ ਆ ਗਏ। ਰਾਤੀ 150 ਟਰਾਲੀ ਹਰਿਆਣੇ 'ਚੋਂ ਆਈ ਆ, ਆਪਣੇ ਪੰਜਾਬ 'ਚ ਐਲਾਨ ਕਰ ਦਿੱਤਾ ਹਰੇਕ ਪਿੰਡੋਂ, ਹੁਣ ਹੋਰ 2-2 ਟਰਾਲੀਆਂ ਆਉਣਗੀਆਂ। ਇੱਥੇ ਸੰਗਤ ਆਈ ਆ, ਮੋਰਚਾ ਆਪਾਂ ਜਿੱਤਿਆ ਵਾ, ਅਸੀਂ ਇਹਨਾਂ ਨੂੰ ਕਹਿੰਦੇ ਸ਼ਾਂਤੀ ਬਣਾ ਕੇ ਰੱਖੋ ਵਾ। ਵੱਡੀਆਂ ਫੌਜਾਂ ਲੈ ਆਏ, ਉਹ ਟੋਪਿਆਂ ਵਾਲੀਆਂ ਫੌਜਾਂ, ਸਟੇਨ ਗੰਨਾਂ ਵਾਲੀਆਂ ਫੌਜਾਂ, ਏਅਰ ਗੰਨਾਂ ਵਾਲੀਆਂ ਫੌਜਾਂ, ਸਾਰੀਆਂ ਫੌਜਾਂ ਲੈ। ਤੁਹਾਡੀਆਂ ਫੌਜਾਂ ਹੋਰ ਕਿੰਨੀਆਂ ਕਰ ਰਹੀਆਂ ਫਿਰ? ਫੌਜਾਂ ਤਾਂ ਬੇਅੰਤ ਆ, ਸਾਡਾ ਅਸੀਂ ਤਾਂ ਅਕਾਲ ਪੁਰਖ ਤੇ ਡਿਊਟੀ ਛੱਡੀ ਆ, ਗੁਰੂ ਸਾਹਿਬ ਨੇ ਕਰਨਾ ਜੋ ਕਰਨਾ, ਹਨਾ। ਕਿਵੇਂ ਨਜਿੱਠਿਆ ਜਾਊਗਾ? ਉਹ ਲੋਕ ਵਾਰ ਵਾਰ ਚੈਲੰਜ ਕਰ ਰਹੇ ਆ, ਰਾਤ ਸਮੇਂ ਵੀ ਅਟੈਕ ਕਰ ਸਕਦੇ ਆ, ਕਿਵੇਂ ਨਜਿੱਠਿਆ ਜਾਊਗਾ? ਕਰ ਦੇਣਗੇ ਤਾਂ ਫਿਰ ਜਿਹੜਾ ਚੜ੍ਹ ਕੇ ਆਊਗਾ ਛੱਡਦੇ ਤਾਂ ਅਸੀਂ ਵੀ ਨਹੀਂ, ਦੋ ਚਾਰਾਂ ਨੂੰ ਤਾਂ ਕੱਲਾ ਕੱਲਾ ਝਟਕਾਊਗਾ, ਸਵਾ ਲੱਖ
ਤੇ ਫਿਰ ਠੀਕ ਆ ਅਸੀਂ ਇਹਨਾਂ ਨੂੰ ਤਾਂ ਨੌਕਰੀਆਂ ਹੋਊਗੀਆਂ ਬੱਚੇ ਪਾਲਣੇ ਅਸੀਂ ਤਾਂ ਬੱਚੇ ਵੀ ਪਾਲੇ ਆ ਸਾਡੇ ਸਾਰੇ ਹੀ ਬੱਚੇ ਆ ਅਸੀਂ ਤਾਂ ਸ਼ਹੀਦੀ ਦੇ 30 ਸਾਲ 'ਚ ਫੇ ਕੇ ਕਿਸੇ ਦੇ ਗੁਰਸਿੱਖ ਦੇ ਘਰੇ ਆ ਜਾਵਾਂਗੇ ਅਸੀਂ ਤਾਂ ਸਾਡਾ ਤਾਂ ਕਾਰਜ ਹੀ ਇਹ ਆ ਸੇਵਾ ਕਰਨੀ ਆ ਤਾਂ ਕਿਸਾਨ ਜਥੇਬੰਦੀਆਂ ਨੂੰ ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਸ਼ਾਂਤੀ ਰੱਖੋ ਮੋਰਚਾ ਜਿੱਤਿਆ ਵਾ ਉਹ ਹੁਣ ਚਾਹੁੰਦੇ ਆ ਉਨੀ ਬੰਦੇ ਛੱਡੇ ਆ ਸ਼ਰਾਰਤੀ ਸ਼ਰਾਰਤਾਂ ਕਰਾਉਂਦੇ ਇਹ ਵੀ ਕਰਦੇ ਆ ਪਲੀਜ਼ ਸ਼ਾਂਤੀ ਬਣਾਈ ਰੱਖੀਏ ਤੇ ਵੱਧ ਤੋਂ ਵੱਧ ਇਕੱਠ ਕਰੋ ਮੈਂ ਅਪੀਲ ਕਰਦਾ ਸਾਰੇ ਜਿੱਥੇ ਵੀ ਆ ਹੁਣ ਇੱਕ ਸਿਰ ਧੜ ਦੀ ਬਾਜ਼ੀ ਲੱਗ ਗਈ ਆ ਘਰੋ ਘਰੀ ਇੱਕ ਮੈਂਬਰ ਤਾਂ ਜ਼ਰੂਰ ਭੇਜੋ ਅਤੇ ਜਿਨ੍ਹਾਂ ਦੇ ਘਰੋਂ ਜ਼ਿਆਦਾ ਮੈਂਬਰ ਆਏ ਆਂਢ ਗੁਆਂਢ ਉਹਨਾਂ ਦੇ ਕਾਰਜ ਕਰੋ ਕਿਸੇ ਦੇ ਪੱਠੇ ਪਾਉਣ ਵਾਲੇ ਆ ਪੱਠੇ ਪਾਓ ਭਾਈ ਇੱਕ ਦੂਜੇ ਦੀ ਮਦਦ ਕਰੋ ਹੁਣ ਇੱਕ ਦੀ ਗੱਲ ਹੋ ਗਈ ਆ ਜੇ ਰੱਬ ਨੂੰ ਮੰਨਦੇ ਹਾਂ ਤਾਂ ਏਕਾ ਕਰੋ ਗੁਰੂ ਸਾਹਿਬ ਦੇ ਨਾਲ ਜੁੜ ਕੇ ਇਹ ਜਿਹੜਾ ਸੰਘਰਸ਼ ਆ ਇਹ ਬਾਬੇ ਨਾਨਕ ਨੇ ਹਲ ਚਲਾ ਕੇ ਦਿਖਾ ਲਿਆ ਅੱਜ ਗੁਰੂ ਨਾਨਕ ਸਾਹਿਬ ਉਹਨਾਂ ਦੇ ਕਮਾਂਡ ਥੱਲੇ ਆ ਕੇ ਸਾਨੂੰ ਇੱਕ ਹੋਣਾ ਪੈਣਾ ਸੋ ਮੇਰੀ ਅਪੀਲ ਇਹੀ ਆ ਵੀ ਭਾਈ ਵੱਧ ਤੋਂ ਵੱਧ ਜਿਹੜਾ ਆਪਣਾ ਘਰਾਂ ਤੋਂ ਇੱਥੇ ਆ ਜਾਈਏ ਅਤੇ ਏਕਾ ਕਰੀਏ ਇਹ ਕਿੰਨੇ ਕੁ ਹੈਗੇ ਆ ਜੀ ਬਿਲਕੁਲ ਇਹ ਸਾਡੇ ਮੂਹਰੇ ਕੁਛ ਵੀ ਨਹੀਂ ਹੈਗੇ ਇਹਨੀਂ ਭੱਜ ਜਾਣਾ ਪਰਸੋਂ ਉਦੋਂ ਵੀ ਭੱਜੇ ਆ ਕੱਲ੍ਹ ਵੀ ਭੱਜੇ ਆ ਸੋ ਅਸੀਂ ਇੱਕੋ ਹੀ ਗੱਲ ਕਹਿੰਦੇ ਅਸੀਂ ਕੁਛ ਨਹੀਂ ਕਹਿੰਦੇ ਜੇ ਕੋਈ ਚੜ੍ਹ ਕੇ ਆਇਆ ਤਾਂ ਫਿਰ ਉਹਨੂੰ ਲਾਉਣਾ ਸਾਨੂੰ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਗੱਲਬਾਤ ਸਰਪੰਚ ਸਾਹਿਬ ਨੂੰ ਲੱਭਣ ਦੀ ਮੈਂ ਕੋਸ਼ਿਸ਼ ਕਰਦਾ ਜਿਨ੍ਹਾਂ ਦੇ ਸਿਰ 'ਚ ਅੱਟ ਵੱਜੀ ਆ ਤਾਂ ਅੰਮ੍ਰਿਤਸਰ ਏਰੀਏ ਤੋਂ ਇੱਕ ਸਰਪੰਚ ਸਾਹਿਬ ਆਏ ਨੇ ਸਿੱਧੀ ਅੱਟ ਸਿਰ 'ਚ ਵੱਜੀ ਆ ਪੰਜ ਟਾਂਕੇ ਉਹਨਾਂ ਦੇ ਲੱਗੇ ਆ ਇੱਥੇ ਨਹੀਂ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਪਹਿਲਾਂ ਮੈਂ ਨੈਟਵਰਕ ਦੇਖਦਾ ਕਿ ਉੱਥੋਂ ਤੱਕ ਜਾਊਂਗਾ ਅਤੇ ਨੈਟਵਰਕ ਰਹੂਗਾ ਕਿ ਕਨੈਕਸ਼ਨ ਕੱਟਿਆ ਜਾਊਗਾ ਤਾਂ ਇੱਥੇ ਉਹ ਮੰਜੇ ਕੋਲ ਰੁਕ ਜੀ ਦੁਕਾਨ ਆ ਜਾਈ ਠੀਕ ਆ ਇਹ ਦੁਕਾਨ ਕਨੈਕਸ਼ਨ ਕੱਟਿਆ ਮੈਂ ਸਰਪੰਚ ਨੂੰ ਲੱਭ ਲੈਣਾ ਹੁਣੇ ਤਾਂ ਇਹ ਹਾਲਾਤ ਨੇ ਜੀ ਇੱਥੋਂ ਦੇ ਆ ਫਿਰ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਉਹ ਗਜ਼ੈਲਾ ਰਜਾਈ ਜੋ ਸਾੜਿਆ ਜੋ ਐਡਾ ਵੱਡਾ ਅੱਤਿਆਚਾਰ ਕੀਤਾ ਗਿਆ ਕਿਸਾਨਾਂ 'ਤੇ ਕਿਸਾਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿਸਾਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤਾਂ ਇੱਥੇ ਅੰਮ੍ਰਿਤਸਰ ਏਰੀਏ ਤੋਂ ਸਰਪੰਚ ਸਾਹਿਬ ਆਏ ਨੇ ਅੱਟ ਵੱਜੀ ਉਹਨਾਂ ਦੇ ਸਿਰ 'ਚ ਅਤੇ ਪੰਜ ਟਾਂਕੇ ਲੱਗੇ ਮੈਂ ਲੱਭਣ ਦੀ ਕੋਸ਼ਿਸ਼ ਕਰਦਾ ਉਹਨਾਂ ਨੂੰ ਇੱਥੇ ਸਟੇਜ ਦੇ ਕੋਲ ਫਿਰ ਵੀ ਉਹ ਜੂਝ ਰਹੇ ਨੇ ਤਾਂ ਫਿਰ ਵੀ ਉਹ ਸਰਪੰਚ ਸਾਹਿਬ ਇੱਥੇ ਜੂਝ ਰਹੇ ਨੇ ਜੇਕਰ ਆਵਾਜ਼ ਦਾ ਕਿਸੇ ਕਾਰਨ ਕਨੈਕਸ਼ਨ ਕੱਟਿਆ ਜਾਂਦਾ ਤਾਂ ਮੈਂ ਅੱਧੇ ਮਿੰਟ 'ਚ ਤੁਹਾਡੇ ਤੱਕ ਆ ਜਾਣਾ ਅੱਧੇ ਮਿੰਟ ਤੱਕ ਤੁਹਾਡੇ ਤੱਕ ਵਾਪਸ ਆ ਜਾਣਾ ਵਾਪਸ ਆ ਜਾਣਾ ਅੱਧੇ ਮਿੰਟ ਤੱਕ ਇੱਥੇ ਬਹੁਤ ਵੱਡਾ ਅੱਤਿਆਚਾਰ ਅਤੇ ਘਣਾਉਣੀ ਹਰ ਕੋਈ ਹੈ ਅੰਮ੍ਰਿਤਸਰ ਏਰੀਏ ਤੋਂ ਤਾਂ ਲਾਈਵ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਸਰਪੰਚ ਸਾਹਿਬ ਮੈਂ ਕਿ ਸਰਪੰਚ ਸਾਹਿਬ ਆਓ ਲਾਈਵ ਪ੍ਰੋਗਰਾਮ ਚੱਲ ਰਿਹਾ ਇਹ ਸਰਪੰਚ ਸਾਹਿਬ ਨੇ ਤੁਹਾਡੇ ਸਨਮੁਖ ਕਰਦੇ ਆ ਕੈਮਰੇ ਦੇ ਸਾਹਮਣੇ ਮੈਂ ਲੈ ਕੇ ਆਉਣਾ ਸਰਪੰਚ ਸਾਹਿਬ ਨੂੰ ਅੱਟ ਵੱਜੀ ਆ ਸਿਰ ਦੇ ਵਿੱਚ ਪੰਜ ਟਾਂਕੇ ਲੱਗੇ ਆ ਇਹ ਯੋਧੇ ਆ ਇਹ ਇਕੱਲੀਆਂ ਚੌਧਰਾਂ ਕਰਨ ਨਹੀਂ ਜਾਂਦੇ ਕਿ ਪਿੰਡਾਂ ਦੇ ਸਰਪੰਚ ਬਣ ਗਏ ਚੌਧਰੀ ਬਣ ਗਏ ਸਰਪੰਚ ਸਾਹਿਬ ਦਿਖਾਇਓ ਟਾਂਕੇ ਸਿਰ 'ਚ ਜਿਹੜੀ ਸੱਟ ਵੱਜੀ ਆ ਫਿਰ ਵੀ ਲਾਈਵ ਪ੍ਰੋਗਰਾਮ ਚੱਲ ਰਿਹਾ ਫਿਰ ਵੀ ਦਿਖਾਓ ਤਾਂ ਸਰਪੰਚ ਸਾਹਿਬ ਦੇ ਸਿੱਧੀ ਅੱਟ ਸਿਰ ਦੇ ਵਿੱਚ ਵੱਜੀ ਆ ਤਾਂ ਉਹ ਆਹ ਦੇਖੋ ਸਿੱਧੀ ਅੱਟ ਸਿਰ ਦੇ ਵਿੱਚ ਮਾਰ ਕੇ ਸਰਪੰਚ ਸਾਹਿਬ ਨੂੰ ਜ਼ਖਮੀ ਕੀਤਾ ਗਿਆ ਇਹ ਹਾਲਾਤ ਨੇ ਉੱਧਰ ਜਾਉਣਾ ਤਾਂ ਉਸ ਵੀਰ ਨੂੰ ਵੀ ਮੈਂ ਲੱਭ ਕੇ ਤੁਹਾਡੇ ਸਨਮੁਖ ਕਰੂੰਗਾ ਜਿਹੜੇ ਵੀਰ ਨੂੰ ਉਹ ਚੁੱਕ ਕੇ ਲੈ ਕੇ ਗਏ ਸੀ ਜਿਹਦੀ ਪੱਗ ਪੈਰਾਂ 'ਚ ਰੋਲੀ ਜਿਹਦੇ 'ਤੇ ਲਾਠੀ ਚਾਰਜ ਹੋਇਆ ਕੁੱਟਮਾਰ ਹੋਇਆ ਸਰਪੰਚ ਸਾਹਿਬ ਹਾਲਾਤ ਕਿਵੇਂ ਨੇ ਹੁਣ ਠੀਕ ਹੋ ਬਿਲਕੁਲ ਚੜ੍ਹਦੀ ਕਲਾ ਜੀ ਐਂ ਚੜ੍ਹਦੀ ਕਲਾ ਜੀ ਰਵਾਂਗੇ ਇਹ ਪਿੱਠ ਵਿਖਾ ਕੇ ਭੱਜਣ ਵਾਲੇ ਨਹੀਂ ਆ ਲੜਾਂਗੇ ਜਾਂ ਮਰਾਂਗੇ ਉੱਦਾਂ ਨਹੀਂ ਆਪਣਾ ਹੱਕ ਲੈ ਕੇ ਜਾਵਾਂਗੇ ਅਸੀਂ ਮੰਗਣ ਨਹੀਂ ਆਏ ਆਪਣਾ ਹੱਕ ਲੈਣ ਆਏ ਹਾਂ ਅਸੀਂ ਕੋਈ ਮੰਗਤੇ ਨਹੀਂ ਇਹਨਾਂ ਕੋਲ ਹੱਕ ਮੰਗਣਾ ਸਿਰ 'ਤੇ ਸਿਰਫ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਆਪਾਂ ਤਿੰਨੇ ਹੀ ਕਾਲੇ ਕਾਨੂੰਨ ਅਤੇ ਦੋ ਆਰਡੀਨੈਂਸ ਉਹਨਾਂ ਨੂੰ ਕੈਂਸਲ ਕਰਾ ਕੇ ਹੀ ਜਾਵਾਂਗੇ ਉੱਦਾਂ ਨਹੀਂ ਜਾਵਾਂਗੇ ਤੁਹਾਡੇ 'ਤੇ ਅਟੈਕ ਹੋਇਆ ਤੁਸੀਂ ਕਿੱਥੇ ਕੁ ਖੜ੍ਹੇ ਸੀ ਉਸ ਟਾਈਮ ਆਪਾਂ ਉੱਥੇ ਹੀ ਖੜ੍ਹੇ ਸੀ ਆਪਾਂ ਪੀਸਫੁਲੀ ਉਹਨਾਂ ਨੂੰ ਰੋਕ ਰਹੇ ਸੀ ਹੱਥ ਵੀ ਜੋੜਿਆ ਨਾ ਕਰੀ ਭਾਈ ਨਾ ਕਰੋ ਅਸੀਂ ਪੀਸਫੁਲੀ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਤੁਸੀਂ ਇਹ ਕੰਮ ਨਾ ਕਰੋ ਔਰ ਇਹ ਜਿਹੜੀ ਪੁਲਿਸ ਆ ਇਹਨੇ ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ ਔਰ ਪੁਲਿਸ ਹੀ ਉਹਨਾਂ ਨੂੰ ਲੈ ਕੇ ਆਈ ਆ ਸਰਕਾਰ ਅਤੇ ਪੁਲਿਸ ਦੀ ਦੋਵਾਂ ਦੀ ਮਿਲੀ ਭੁਗਤ ਆ ਇਹ ਸਾਰਾ ਕੁਝ ਕਰਵਾਇਆ ਸਰਕਾਰ ਸੈਂਟਰ ਸਰਕਾਰ ਨੇ ਅਤੇ ਪੁਲਿਸ ਨੇ ਰਾਜ ਸਾਹਿਬ 2 ਮਹੀਨੇ ਸਮਾਂ ਹੋ ਗਿਆ ਸ਼ਾਂਤਮਈ ਸਭ ਕੁਝ ਚੱਲ ਰਿਹਾ ਸੀ ਉਹ ਬੰਦੇ ਕਹਿੰਦੇ ਅਸੀਂ ਪੱਕਾ ਇੱਥੇ ਧਰਨਾ ਲਾ ਲੈਣਾ ਅੱਜ ਉਹ ਆਪਣਾ ਕੈਂਟਰ ਵੀ ਲੈ ਕੇ ਆਏ ਸੀ ਜਿਹੜਾ ਸਪੀਕਰ ਵਗੈਰਾ ਵੀ ਸਾਊਂਡ ਸਿਸਟਮ ਵੀ ਲੈ ਕੇ ਆਏ ਸੀ ਦਰੀਆਂ ਵੀ ਲੈ ਕੇ ਆਏ ਸੀ ਪੱਕਾ ਧਰਨਾ ਲਾਉਣ ਦਾ ਪਲੈਨਿੰਗ ਬਣਾ ਰਹੇ ਆ ਜੇਕਰ ਉਹ ਪੱਕਾ ਧਰਨਾ ਉਹਨਾਂ ਨੇ ਲਾ ਲਿਆ ਇੱਥੇ ਤਾਂ ਕੀ ਹਾਲਾਤ ਹੋਣਗੇ ਕੀ ਬਣੂਗਾ ਅਸੀਂ ਤਾਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਇਹ ਜਿਹੜਾ ਤੁਸੀਂ ਗਲਤ ਕੰਮ ਜਿਹੜਾ ਇਹ ਮਤਲਬ ਧਾਰਮਿਕ ਮੁੱਦਾ ਨਾ ਬਣਾਓ ਇਹਨੂੰ ਵੀ ਇਹ ਦੋਵਾਂ ਨੂੰ ਸਿੱਖ ਹਿੰਦੂ ਨੂੰ ਨਾਲ ਲੜਾਓ ਜੋ ਕਿ ਸਰਕਾਰਾਂ ਪਹਿਲਾਂ ਤੋਂ ਕਰਦੀਆਂ ਇਹ ਫਿਰ ਉਸੇ ਹੀ ਲੀਹ 'ਤੇ ਚੱਲ ਪਈਆਂ ਇਹ ਨਹੀਂ ਕਰਨਾ ਚਾਹੀਦਾ ਅਸੀਂ ਕਿਸਾਨਾਂ ਦਾ ਇਕੱਲਿਆਂ ਦਾ ਮੁੱਦਾ ਨਹੀਂ ਆ ਇਹਦੇ ਨਾਲ ਜਿਹੜਾ ਵੀ ਕੋਈ ਰੋਟੀ ਖਾਂਦਾ ਜਿਹੜਾ ਸਵੇਰੇ ਸ਼ਾਮ ਟਾਈਮ ਰੋਟੀ ਖਾਂਦਾ ਹਰੇਕ ਦੇ ਹੱਕ ਦੀ ਲੜਾਈ ਹੈ ਕਿਉਂਕਿ ਜਿਹੜਾ ਜੋ ਵੀ ਆ ਇਹਨਾਂ ਨੇ ਕੀਤਾ ਇਹ ਜੇ ਸਾਰਾ ਕੋਈ ਪ੍ਰਾਈਵੇਟ ਹੋ ਜਾਂਦਾ ਅਤੇ ਜਿਹੜੇ ਆਪਾਂ ਨੂੰ ਜਿਹੜਾ 20 ਰੁਪਏ ਉਹਨਾਂ ਨੂੰ ਆਟਾ ਮਿਲਦਾ ਉਹ ਸਾਰਿਆਂ ਨੂੰ 100 ਰੁਪਏ ਮਿਲਿਆ ਕਰਨਾ ਇਹ ਸਾਰੇ ਸੋਚ ਲੈਣ ਉਹ ਜਿਹੜੇ ਆਏ ਆ ਉਹ ਵੀ ਸਾਡੇ ਭਰਾ
ने उन्होंने उत्साहित करके उन्होंने वरगला के लिया सरकार पता नहीं वो क्यों उन्होंने बहकावे आ जाते है साढ़े भरा ने पर उन्होंने गलत दिशा दिखा के लैके आई हैं सरकार और पुलिस बहुत मेहरबानी तो देखो उन्होंने लोगों तो सट खा के टांके लवा के सरपंच साहब फिर भी कह रहे हैं कि वो साडे भरा ने फिर भी शांति का संदेश दे रहे हैं फिर भी कह रहे हैं कि असी शांत रहांगे असी कोई भी इस तरह की हिंसक घटना नहीं वापरन देनी इस तरह का कुछ भी नहीं करना लगातार मैसेज संदेश दे रहा तो उन्होंने एक बार पंडाल दी तस्वीर दिखा दिना पंडाल दी तस्वीर दिखा दिना तो उस वीर मैं वार बार लभण की कोशिश कर रहा वैसे वीर वो ठीक है उन्होंने वापस ले आंदा सी पुलिस राही वो लोग चक के लै गए थे उस तो बाद पुलिस ने भी लाठीचार्ज किया उस वीर से उसकी पग उत्थे रोली गई तो इस तरह का घनौनिया हरकत की जा रही लगातार तस्वीर तुम्हें सिंगू बॉर्डर तो दिखाने की कोशिश कर रहे हैं तो लगातार उधर तुम सामने मशीन चलती देख रहे हो इस दायरे को घटाया जा रहा इस पंडाल को छोटा किया जा रहा ता कि किसान औखे हो ट्रालियां पट्टन के हुक्म जारी कर रहे हैं तो सामने और नीला टेंट लग्या जो नीला टेंट उस पट्टन के हुक्म जारी है जिस औरतां भैन बच्चिया बजुर्ग आराम करते हैं आराम फरमाते हैं तो कुछ होर तस्वीर भी देख दिखाने की कोशिश करते हैं तो देखो नौजवान सिर्फ उही झंडे तो डंडे उही चके हुए ने जेड़े आ कोई बड़िया लाठिया नहीं है ये कोई हथियार नहीं है ये कोई बरछे नहीं है कोई कुरपाना नहीं है ये तो सिर्फ झंडे इस तरह ये किसान मोढ़िया से चक के आए हुए ने ते उसे नू ये बैरीकेड बनाई बैठे ने तो दो महीने ठंड च कट के किसान फिर भी शांति का संदेश दे रहे ने कि नरम रहो भाई शांत रहो ये अंदोलन आप जित के जाना इतने इस अंदोलन हिंसक बना चाहते ने लोग ये चाहते ने लोग कि इतने लड़ाई हो झगड़ा हो कुटमार हो किसानों के सिर सारा दोष आप मढ़ दिए तो ये अंदोलन खत्म हो जाए जो लोगों की यह सोच है कि इतने किसी तरीके इन लोगों इन किसानों पाड़िया जाए तो मैं किसान भरावों किसान आगुओं वार बार अपील करदा कई मन ख्याल हो सकता हो इस स्टेज पर कोई अटैक होया कोई गल नहीं पर जे इस स्टेज पर अज अटैक हों तो कल दूजी स्टेज पर भी अटैक हो परसों किसी गाजीपुर वाले भी हो चौथे टिकरी बॉर्डर से भी हो सारिया थावान पर अटैक ये लोग करे इस थान सिंगू बॉर्डर निशाना खास तौर पर बनाया गया वो बंदे कोई अपनी आइडेंटी नहीं दे सके अपना आधार कार्ड वगैरह नहीं दे सके कि वाकई वो बंदे सिंगू के रहन वाले वो तिरंगे झंडे का फिर की कारण सी तिरंगे झंडे का सब तो बड़ा सवाल यह है कि तिरंगे झंडे क्यों लहराए गए उन्होंने लोगों वालों असी तिरंगे झंडे का सत्कार करते हैं सन्मान करते हैं साडा राष्ट्रीय झंडा है राष्ट्रीय झंडे ला के साडे किसान भरा भी देश भर तो ट्रैक्टर अगे ला के आए और दिल्ली दे विच परेड की राष्ट्रीय झंडे नू सल्यूट करते हैं पर जे उन्हां लोगों नू तकलीफ पाया समस्या तो अज राष्ट्रीय झंडे लहराउण दा की मतलब सी वो अपनी समस्या सीधे तौर पर इन्हां किसानां नू दस सकते सी सीधे तौर पर इन्हां किसानां नाल मीटिंग कर सकते सी सीधे तौर पर इन्हां नू कोई लैटर दे सकते सी कोई टाइम दे सकते समा दे सकते सी तो उन्होंने कुछ नहीं किया सीधे तौर पर किसानों पर हमला अटैक प्लैनिंग तहत किया वो बोरिया दियाँ बोरिया गट्टियां दे गट्टे भर के रोड़ियां दे लेके आए सी डांगां दे लेके आए सी हथियारां दे लेके आए सी पुलिस वालों सीधे तौर पर अथरू गैस के गोले किसानों पर दागे गए आ सीधे तौर पर वो जो प्रदर्शन कर रहे सी लोग जां विरोधता कर रहे सी लोग उन्हां ते कोई अथरू गैस का गोला नहीं वज्या कोई उन्हों का जख्मी नहीं होया कोई किसानों ने लाठियां नहीं वहाइया कोई किसानों ने अटैक नहीं किया उन्होंने आने सार ही किसानों पर अटैक कर दिता बाबे बजुर्ग ने गलबात करते हैं बापू अज का देखा सीन फिर देखा जी पैर गोले वजे मेरे अजा कखा चल गया तो मैं भज गया दूर झग्गा झुगा मूँह लेट के मैं डिग पर लगा इना तह चढ़िया बहुत ज्यादा धक्का किया हर भाई हूँ अं वार बार नहीं बर्दाश्त करना अं नौजवान सारे आ रहे हैं ये वार बार टरी इन्होंने अटैक किया अं कुछ नहीं किया मोरियो किसी ने मोरियो डांग नहीं चटी हूँ पर जो वार बार ये कम करे तो अं भी मोरियो चूड़िया नहीं पाइया अं मोरियो साढ़े दो बंदे लैटर चटे अं उन्होंने भी न्याय दवाना दोवे बंद वापस लिया साढ़े दो बंदे लैटर चटे वापस आ गया वो इतने आ कि